ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਇੱਕ ਤਰੀਕੇ ਤੋਂ ਦੇਖ ਰਹੇ ਹਾਂ ਜਿਹੜਾ ਪਠਾਨਕੋਟ ਵਿੱਚ ਅੱਤਵਾਦੀ ਹਮਲੇ ਦਾ ਰੌਲਾ ਪਾਇਆ ਜਾ ਰਿਹਾ। SSP ਨੂੰ ਅਗਵਾ ਕਰ ਲਿਆ, ਉਹਨਾਂ ਨੂੰ ਸੁੱਟਤਾ, ਫਿਰ ਜੀ ਉੱਥੇ ਮੁਕਾਬਲਾ ਸ਼ੁਰੂ ਹੋ ਗਿਆ। ਇੱਕ ਗਿਣੀਮਿਥੀ ਸਾਜਿਸ਼ ਆ ਹਿੰਦੁਸਤਾਨ ਦੀ ਏਜੰਸੀ ਦੀ, URSS ਨਾਲ ਮਿਲ ਕੇ ਇਹ ਸਾਰਾ ਇੱਕ ਭੰਜ ਬਣਾਇਆ ਜਾ ਰਿਹਾ। ਜਿਹੜੇ ਉੱਥੇ ਅੱਤਵਾਦੀ ਨੂੰ ਮਰਿਆ ਵਿਖਾਇਆ ਜਾ ਰਿਹਾ, ਇਹ ਜੰਮੂ ਕਸ਼ਮੀਰ ਵਿੱਚੋਂ ਇਹਨਾਂ ਨੇ ਅਗਵਾ ਕਰਕੇ ਲਿਆਂਦੇ ਆ, ਮੁਸਲਮਾਨ ਨੌਜਵਾਨ। ਉਹਨਾਂ ਦਾ ਇੱਕ ਫੇਕ ਕਾਊਂਟਰ ਹੋ ਰਿਹਾ, ਜੋ ਪਹਿਲਾਂ ਪੰਜਾਬ 'ਚ ਫੇਕ ਕਾਊਂਟਰ ਹੁੰਦੇ ਰਹੇ ਆ ਨਾ, ਉਹਨੂੰ ਦੁਹਰਾਇਆ ਜਾ, ਪਰ ਇਹਨੂੰ ਇੱਕ ਵੱਡੀ ਲੈਵਲ 'ਤੇ ਉਛਾਲਣ ਵਾਸਤੇ ਇੱਕ SSP ਨੂੰ ਅਗਵਾ ਕਰਨਾ, ਉਹਨੂੰ ਛੱਡ ਦੇਣਾ, ਮੀਡੀਆ ਵਿੱਚ ਰੌਲਾ ਪਾਉਣਾ, ਫਿਰ ਉਹਨੂੰ ਇਨਕਾਊਂਟਰ ਕਰਨਾ, ਉਹਨਾਂ ਨੂੰ ਲਿਆ ਕੇ ਉੱਥੇ ਏਅਰਬੇਸ ਦੇ ਵਿੱਚ, ਇਹ ਬੜੀ ਵੱਡੀ ਸਾਜਿਸ਼ ਆ। ਇਹ ਇਹਨਾਂ ਲੋਕਾਂ ਨੂੰ ਮੂਰਖ ਬਣਾ ਰਿਹਾ। ਇਹ ਪਹਿਲਾਂ ਵੀ ਇਹ ਜਿਹੜਾ ਹੋਇਆ ਸੀਗਾ ਪਠਾਨਕੋਟ 'ਚ, ਉਹ ਵੀ ਇਸ ਤਰ੍ਹਾਂ ਸੀਗਾ, ਉਹਨੂੰ ਬਹੁਤ ਗੌਰ ਨਾਲ ਨਹੀਂ ਦੇਖਿਆ ਲੋਕਾਂ ਨੇ। ਬਾਅਦ 'ਚ ਫੌਜ ਨੇ ਕਹਿ ਦਿੱਤਾ ਸੀ ਵੀ ਉਹ ਪਾਕਿਸਤਾਨ ਬਾਰਡਰ ਤੋਂ ਨਹੀਂ ਸੁਣਾਏ ਸਾਈਡ ਕਿਉਂ, ਤਾਂ ਇਹ ਵੀ ਇਹੀ ਗੱਲਾਂ ਹੋ ਰਹੀਆਂ। ਇਹ ਜਿਹੜੇ ਆ ਫੇਕ ਕਾਊਂਟਰ ਸ਼ੁਰੂ ਕੀਤੇ ਆ, ਇਹਨਾਂ ਨੇ ਵਿੱਚ ਬੱਬਰ ਖਾਲਸਾ ਦਾ ਨਾਮ ਵੀ ਲਿਆ, ਪੀਰੀ ਵੀ ਵੇਖ ਲਿਆ ਸਾਰਿਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਬੜਾ ਇਹੋ ਜਿਹਾ ਕੰਮ ਕਰਨਾ, ਸਿੱਖ ਨੌਜਵਾਨਾਂ ਨੂੰ ਵੀ ਇਸ ਤਰ੍ਹਾਂ ਫੇਕ ਕਾਊਂਟਰ ਕਰਨਾ ਸ਼ੁਰੂ ਕਰ ਦੇਣਾ। ਇੱਕ ਨਵੀਂ ਇਹਨਾਂ ਨੇ ਨਵੀਂ ਗੱਲ ਛੇੜ ਲਈ ਆ, ਖਾਲਸਾ ਸੁਚੇਤ ਰਹੋ ਤੁਸੀਂ ਇਹਨਾਂ ਤੋਂ। ਇਹ ਜਿਹੜੀਆਂ ਨੇ ਇਹ ਭਾਜਪਾ ਜਿਹੜੀ ਆ ਬੜੀ ਖਤਰਨਾਕ ਸਰਕਾਰ ਆ, ਇਹਦੀਆਂ ਏਜੰਸੀਆਂ ਜਿਹੜੀਆਂ ਨੇ ਆਪਣੀਆਂ ਅੱਡ ਅਲੱਗ ਤੌਰ 'ਤੇ ਬਣਾਈਆਂ। ਬਾਦਲ ਵੀ ਇਹਦੇ ਵਿੱਚ ਭਾਈਵਾਲ ਆ, ਕਿਉਂਕਿ ਇਹ ਦੁਬਾਰੇ ਪੰਜਾਬ ਵਿੱਚ ਸਰਕਾਰ ਲਿਆਉਣਾ ਚਾਹੁੰਦੇ ਆ, ਕਿਉਂਕਿ ਜ਼ੀਰੋ ਹੋ ਚੁੱਕਿਆ ਪੰਜਾਬ ਦੇ ਵਿੱਚ ਭਾਜਪਾ ਸਮੇਤ ਬਾਦਲ। ਹੋ ਸਕਦਾ ਬਾਦਲ ਹੁਣੀ ਇਹੋ ਜਿਹੇ ਆ ਕਿ ਕੱਲ੍ਹ ਨੂੰ ਬਾਦਲ ਆਪਣੇ ਨਿੱਜੀ ਮੁਫਾਦਾਂ ਵਾਸਤੇ ਪ੍ਰਕਾਸ਼ ਸਿੰਘ ਬਾਦਲ ਨੂੰ ਸ਼ਹੀਦ ਕਰਾਰ ਦੇ ਸਕਦਾ। ਇਹ ਸੋਚ ਲਿਓ, ਲੰਬੀ ਗੱਲ ਸੋਚ ਲਿਓ ਵੀ ਮੈਂ ਕੀ ਕਹਿਣਾ ਚਾਹੁੰਦਾ। ਇਹੋ ਜਿਹੇ ਆ ਇਹਨਾਂ ਦੀਆਂ ਏਜੰਸੀਆਂ ਜਿਹੜੀਆਂ ਇਹ ਰਲ ਮਿਲ ਕੇ ਕੰਮ ਕਰ ਰਹੀਆਂ ਨੇ। ਨੌਜਵਾਨ ਜਿਹੜੇ ਸਿੱਖ ਨੌਜਵਾਨਾਂ ਦਾ ਇੱਕ ਸੁਚੇਤ ਕਰਨਾ ਚਾਹੁੰਦਾ, ਇੱਕ ਧਿਆਨ ਰੱਖਿਓ, ਤੁਹਾਨੂੰ ਜੇ ਫੋਨ ਆਏ ਬਾਹਰੋਂ ਬੜੇ ਆਉਣਗੇ ਕਰਨਗੇ, ਤੁਹਾਨੂੰ ਅਸਲਾ ਦਿੰਦੇ ਉਹ ਕਰਨਾ, ਇਹ ਗੱਲਾਂ ਸੁਚੇਤ ਦਿਓ ਕਿ ਏਜੰਸੀਆਂ ਦੇ ਬੰਦੇ ਤੁਹਾਨੂੰ ਕਰ ਸਕੇ। ਇਹ ਤੁਹਾਨੂੰ ਭੜਕਾ ਕੇ ਦੁਬਾਰੇ ਤੁਹਾਨੂੰ ਮਾਰਨ ਵਾਸਤੇ ਇਹ ਸਕੀਮਾਂ ਸ਼ੁਰੂ ਕਰ ਦੇਣੀਆਂ, ਕਿਉਂਕਿ ਜਿਹੜਾ ਪੰਜ ਪਿਆਰਿਆਂ ਸਾਹਿਬਾਨਾਂ ਦਾ ਜਿਹੜਾ ਮਸਲਾ ਸੀਗਾ, ਇਹ ਜਿੱਦਣ ਆਇਆ ਉਦਣ ਹੀ ਮੁਕਾਬਲਾ ਸ਼ੁਰੂ ਹੋਇਆ। ਇਹ ਤੁਸੀਂ ਵੇਖ ਸਕਦੇ ਵੀ ਉਦਣ ਹੀ ਕਿਉਂ ਹੋਇਆ ਸ਼ੁਰੂ, ਜਦੋਂ ਪਹਿਲਾਂ ਬਾਪੂ ਸੂਤ ਸਿੰਘ ਦਾ ਮਸਲਾ ਚੱਲ ਰਿਹਾ ਸੀਗਾ, ਉਦੋਂ ਹੀ ਪਠਾਨਕੋਟ ਹਮਲਾ ਹੋਇਆ, ਹੁਣ ਜਿੱਦਣ ਆਇਆ ਉਦਣ ਹੀ ਕੀਤਾ ਗਿਆ। ਇਹ ਸੋਚੀ ਸਮਝੀ ਇਹਨਾਂ ਦੀ ਚਾਲ ਆ ਸਾਰੀਆਂ, ਇਹ ਤੁਸੀਂ ਧਿਆਨ ਕਰਿਓ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਇਹ ਜਿਹੜੇ ਆ ਇਹ ਨੌਜਵਾਨਾਂ ਨੂੰ ਮੈਂ ਸੁਚੇਤ ਕਰਨਾ ਚਾਹੁੰਦਾ, ਸਰਕਾਰ ਨੇ ਪਹਿਲਾਂ ਵੀ ਇਹੋ ਜਿਹੇ ਕੰਮ ਕੀਤੇ ਆ, ਹੁਣ ਵੀ ਇਹ ਸਿੱਖ ਨੌਜਵਾਨਾਂ ਨੂੰ ਟਾਰਗੇਟ ਬਣਾਉਣਗੇ। ਇਹ ਹੌਲੀ ਹੌਲੀ ਨਾ ਜਥੇਬੰਦੀਆਂ ਸਿੱਖਾਂ ਦੇ ਲਾ ਕੇ, ਅਤੇ ਇਹਨਾਂ ਨੇ ਸਿੱਖ ਨੌਜਵਾਨ ਜਿਹੜੇ ਕੌਮ ਦਾ ਦਰਦ ਰੱਖਦੇ ਆ ਉਹਨਾਂ ਨੂੰ ਚੁੱਕ ਕੇ ਇਨਕਾਊਂਟਰ ਵੀ ਕਰ ਸਕਦੇ ਆ, ਇਹੋ ਜਿਹੀਆਂ ਗੱਲਾਂ ਕਰ ਸਕਦੇ ਆ। ਅਤੇ ਮੈਂ ਬੇਨਤੀ ਕਰਦਾ, ਧਿਆਨ ਰੱਖਿਓ ਕਿਸੇ ਦੀਆਂ ਗੱਲਾਂ ਵਿੱਚ ਨਾ, ਕਿ ਆਪਣੇ ਦਮ 'ਤੇ ਸੰਘਰਸ਼ ਨੂੰ ਜਾਰੀ ਰੱਖਣ ਵਾਸਤੇ ਆਪਣੇ ਤੌਰ 'ਤੇ ਤੁਸੀਂ ਜਿਹੜਾ ਕਰ ਰਹੇ ਹੋ ਪ੍ਰਚਾਰ, ਜਿਸੇ ਤਰ੍ਹਾਂ ਦਾ ਵੀ ਕਰ ਸਕਦੇ ਹੋ, ਪਰ ਕਿਸੇ ਪਿੱਛੇ ਲੱਗ ਕੇ ਆਪਣੀ ਕੌਮ ਦਾ ਆਪਣਾ ਨੁਕਸਾਨ ਨਾ ਕਰ ਬੈਠੇ ਹੋ। ਅਤੇ ਇਹ ਜਿਹੜੇ ਫੇਕ ਅਕਾਊਂਟਰ ਹੋ ਰਿਹਾ, ਜਿਹੜਾ ਪਠਾਨਕੋਟ ਹੋ ਰਿਹਾ, ਇਹ ਗੌਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।